हर एक बंदा जिहड़ा तुहाडी वेलपुरी नूं बड़ा पसंद करदा है, की कारण है इहदे विच? एक तो असीं वेलपुरी जिहड़ी फुलियां पाउंदे आ उह घट पाउंदे आ जी, ते नाल सारा समान बराबर पाउंदे आ जी, उत्तों जिहड़ी चटनी उटनी है जिद्दां दा गाहक पसंद करदा उस हिसाब नाल बनाउंदे आ, ऐसे करके गाहक वापस लौट के आ जांदा। शुरू किया लगता से भी लुधियाने की इन्नी फेमस हो जूगी थोड़ी वेलपुरी? सानू उम्मीद सी, कई जने वेलपुरी बनाते हैं, पैसे मेरे से ज़्यादा कमाते हैं, लेकिन उनकी कस्टमर एक बार ही खाएगा, आधी खाएगा आधी रोड पर फेंक जाएगा, पसंद नहीं आती है। जो अंकल जी शुरुआत की सी उदो किन्ने दी सी ते हुण किन्ना प्राइस है इसका? हुण हैगा तां 60 रुपए ते 80 रुपए। पहला कदों जदों शुरू कीता सी उदो किन्ने दी सी? 15 रुपए ते 10 रुपए। पूरी बनाउणे अंकल जी मिठी खट्टी केड़ी केड़ी? ए नींबू वाली भी होंदी है ते चटनी वाली भी होंदी है, एक सुकी होंदी है एक गिल्ली होंदी है। सत श्री अकाल, तुसीं देख रहे हो द सिटी हेडलाइन ते मैं इंदर सिद्धू तुहाडा स्वागत करदी हां। तुहानूं लुधियाने दी मशहूर वेलपुरी खवावांगे, किस तरह बनदी आ उह प्रक्रिया दिखावांगे ते अंकल जी दी लोकेशन भी दस्सांगे, तां आ जाओ गलबात करदे आं अंकल जी दे नाल। तां गलबात करवाउणे आं तुहाडी अंकल जी नाल। अंकल जी नमस्कार। नमस्कार सर। अंकल जी तुहाडी जिहड़ी वेलपुरी बड़ी फेमस आ, किन्ना समां हो गया इत्थे? ते 21 साल हो गए सानूं। 21 साल हो गए कम्म करदिआं नूं। जदों अंकल जी शुरुआत कीती सी उदों किन्ने दी सी ते हुण किन्ना प्राइस है इसदा? ਹੁਣ ਹੈਗਾ ਤਾਂ 60 ਰੁਪਏ ਤੇ 80 ਰੁਪਏ। ਪਹਿਲਾਂ ਕਦੋਂ ਜਦੋਂ ਸ਼ੁਰੂ ਕੀਤਾ ਸੀ ਉਦੋਂ ਕਿੰਨੇ ਦੀ ਸੀ? 15 ਰੁਪਏ ਤੇ 10 ਰੁਪਏ। ਅੰਕਲ ਜੀ ਕੀ ਮਸ਼ਹੂਰ ਆ, ਕਿਵੇਂ ਬਣਾਉਣੇ ਆ ਸਾਰੇ, ਸਾਨੂੰ ਪ੍ਰਕਿਰਿਆ ਦਿਖਾ ਦਿਓ ਇੱਕ ਵਾਰੀ। ਆ ਗੰਡੇ ਕੱਟੇ ਜਾਂਦੇ ਨੇ ਤੇ ਨਾਲ ਟਮਾਟਰ ਕੱਟ ਦਿੰਦੇ ਨੇ ਜੀ, ਤੇ ਆਲੂ ਨੂੰ ਬੜੀ ਪਸੰਦ ਕੀਤੀ ਜਾਂਦੀ ਹੈ। ਆਲੂ, ਪਿਆਜ਼, ਟਮਾਟਰ, ਧਨੀਆ ਤੇ ਨਿੰਬੂ ਪਾ ਕੇ ਹਰੀ ਚਟਨੀ ਹੁੰਦੀ ਹੈ। ਕਿਹੜੀ ਵੇਲਪੂਰੀ ਬਣਾਉਣੇ ਅੰਕਲ ਜੀ, ਮਿੱਠੀ ਖੱਟੀ ਕਿਹੜੀ ਕਿਹੜੀ? ਇਹ ਨਿੰਬੂ ਵਾਲੀ ਵੀ ਹੁੰਦੀ ਹੈ ਤੇ ਚਟਨੀ ਵਾਲੀ ਵੀ ਹੁੰਦੀ ਹੈ, ਇੱਕ ਸੁੱਕੀ ਹੁੰਦੀ ਹੈ ਇੱਕ ਗਿੱਲੀ ਹੁੰਦੀ ਹੈ, ਦੋ ਪ੍ਰਕਾਰ ਦੀ ਹੁੰਦੀ ਹੈ। ਦੋ ਪ੍ਰਕਾਰ ਦੀ ਹੈ ਸਰ। ਕੀ ਰਿਸਪੌਂਸ ਆਉਂਦਾ ਲੋਕਾਂ ਦਾ? ਮਸ਼ਹੂਰ ਬਹੁਤ ਹੈ, ਜਿਹੜਾ ਇੱਕ ਵਾਰੀ ਖਾ ਕੇ ਆ ਜਾਏ ਤਾਂ ਦੂਜੀ ਵਾਰੀ ਆਉਂਦਾ ਹੈ ਇੱਥੇ ਖਾਣ ਲਈ। ਇੱਕ ਤਾਂ ਮਾੜੀ ਮੋਟੀ ਸਾਫ਼ ਸਫਾਈ ਹੁੰਦੀ ਹੈ, ਨਾਲ ਚੀਜ਼ਾਂ ਵਧੀਆ ਬਣੀ ਹੁੰਦੀ ਹੈ ਜੀ, ਮਤਲਬ ਜੇ ਆਪਾਂ ਘਟਿਆ ਸਮਾਨ ਯੂਜ ਕਰਾਂਗੇ ਤਾਂ ਇੱਕ ਵਾਰ ਗਾਹਕ ਆਊਗਾ ਦੂਜੀ ਵਾਰ ਨਹੀਂ ਆਉਣਾ ਹੈਗਾ। ਲੋਕੇਸ਼ਨ ਕੀ ਆ, ਜਗ੍ਹਾ ਦੱਸ ਦਿਓ ਇੱਕ ਵਾਰੀ, ਜਿਨ੍ਹਾਂ ਨੇ ਮਸ਼ਹੂਰ ਵੇਲਪੂਰੀ ਖਾਣੀ ਉਹ ਇੱਥੇ ਆ ਕੇ ਖਾਣਗੇ? ਇਹ ਜਵਾਨਰ ਕੈਂਪ ਤੋਂ ਰਹਿੰਦੇ ਜੀ, ਜਵਾਨ ਨਗਰ ਕੈਂਪ। ਹਾਂਜੀ ਅੰਕਲ ਜੀ, ਹੁਣ ਤਿਆਰ ਕਰ ਰਹੇ ਹੋ ਇਹ ਪੂਰੀ? ਹਾਂਜੀ, ਇਹ ਦਾਲ ਹੈ ਅਤੇ ਇਹ ਮੂੰਗਫਲੀ ਹੈ ਜੀ, ਅਤੇ ਇਹ ਸੇਮੀਆਂ ਹੈ ਜੀ, ਸਰਤਾਜ ਵਾਲੇ ਦੀ ਵਧੀਆ, ਅਤੇ ਇਹ ਹੈਗੇ ਆਪਣੇ ਪਰਮਲ। ਆ ਦੇਖੋ ਜੀ, ਮੱਕੀ ਦੇ ਅਤੇ ਹੈਗੀ ਮੱਠੀਆਂ। ਕੀ ਫਰਕ ਆ ਤੁਹਾਡੀ ਵੇਲਪੂਰੀ ਅਤੇ ਬਾਕੀਆਂ ਦੀ ਵੇਲਪੂਰੀ ਦੇ ਵਿੱਚ? ਦੇਖੋ ਜੀ, ਕਈ ਚਟਨੀਆਂ 'ਚ ਕਲਰ ਪਾਉਂਦੇ ਆ, ਕਈ ਆਰਾ ਰੋਡ ਪਾਉਂਦੇ ਆ, ਆਪਾਂ ਕੁਛ ਨਹੀਂ ਪਾਉਂਦੇ, ਆਪਾਂ ਖਾਲੀ ਇਮਲੀ ਅਤੇ ਚੀਨੀ ਪਾਉਂਦੇ ਹਾਂ, ਖੁਦ ਬਣਾਉਂਦੇ ਹਾਂ ਚਟਨੀ, ਪੂਰੀ ਨੈਚੁਰਲ ਹੁੰਦੀ ਹੈ। ਹਾਂਜੀ, ਇਹਦੇ ਮਤਲਬ ਕੋਈ ਮਿਕਸ ਨਹੀਂ ਹੁੰਦੀ। ਵਧੀਆ ਗੁਜ਼ਾਰਾ ਹੋ ਜਾਂਦਾ ਇਸ ਦੇ ਵਿੱਚ? ਹਾਂਜੀ, ਹੁਣ ਤਾਂ ਹੀ ਬਹੁਤ ਮਸ਼ਹੂਰ ਹੋ ਗਿਆ ਤੁਹਾਡੀ ਤੇ ਨੌਕਰੀ ਤੋਂ ਵਧੀਆ ਹੈ। ਜੇ ਨੌਕਰੀ ਕਰਾਂਗੇ ਨਾ ਤਾਂ ਸਾਨੂੰ ਕੋਈ 10,000 ਜਾਂ 15,000 ਤੋਂ ਉੱਤੇ ਨਹੀਂ ਦੇਊਗਾ, ਆਪਣਾ ਕੰਮ ਹੈਗਾ। ਐਸੇ ਕਦੀ 1,000 ਹੀ ਬਣ ਜਾਂਦਾ, ਕਦੀ 600 ਬਣ ਜਾਂਦਾ, ਅਤੇ ਖਰਚਾ ਪਾਣੀ ਕਰਕੇ ਆਪਣਾ 10-15,000 ਰੁਪਏ ਮਹੀਨੇ ਦਾ ਬਣ ਜਾਂਦਾ। ਅੰਕਲ ਜੀ, ਸਭ ਤੋਂ ਖਾਸ ਕੀ ਚੀਜ਼ ਹੈ ਜਿਹੜੀ ਤੁਸੀਂ ਅਲੱਗ ਪਾਉਣੇ ਹੋ ਬਾਕੀਆਂ ਦੇ ਕੋਲ, ਜਿਹੜੀ ਉਹ ਚੀਜ਼ ਨਹੀਂ ਹੈਗੀ? ਲੋਕ ਇੱਥੇ ਜ਼ਿਆਦਾ ਆਉਂਦੇ ਆ ਤੁਹਾਡੇ ਕੋਲ, ਦੇਖਿਆ ਗੱਡੀਆਂ ਵਾਲੇ ਵੀ ਆਉਂਦੇ, ਊਂ ਵੀ ਆਉਂਦੇ ਆ, ਹਰ ਇੱਕ ਬੰਦਾ ਜਿਹੜਾ ਤੁਹਾਡੀ ਵੇਲਪੂਰੀ ਨੂੰ ਬੜਾ ਪਸੰਦ ਕਰਦਾ ਹੈ, ਕੀ ਕਾਰਨ ਹੈ ਇਹਦੇ ਵਿੱਚ? ਇੱਕ ਤਾਂ ਅਸੀਂ
ਬੇਲਪੁਰ ਜਿਹੜੀ ਫੁੱਲੀਆਂ ਪਾਉਂਦੇ ਆ ਉਹ ਘੱਟ ਪਾਉਂਦੇ ਆ ਜੀ ਤੇ ਨਾਲ ਸਾਰਾ ਸਮਾਨ ਬਰਾਬਰ ਪਾਉਂਦੇ ਆ ਜੀ ਉੱਤੋਂ ਜਿਹੜੀ ਚਟਨੀ ਉਡਣੀ ਹੈ ਜਿੱਦਾਂ ਦਾ ਗਾਹਕ ਪਸੰਦ ਕਰਦਾ ਉਸ ਹਿਸਾਬ ਨਾਲ ਬਣਾਉਂਦੇ ਆ ਐਸੀ ਕਰਕੇ ਗਾਹਕ ਵਾਪਸ ਲੋਟ ਕੇ ਆਉਂਦਾ ਅੰਕਲ ਜੀ ਜੇ ਸ਼ੁਰੂ ਕੀਤਾ ਸੀ ਲੱਗਦਾ ਸੀ ਵੀ ਲੁਧਿਆਣੇ ਦੀ ਇੰਨੀ ਫੇਮਸ ਹੋ ਜੂਗੀ ਤੁਹਾਡੀ ਬੇਲਪੁਰੀ ਇਹ ਸਾਨੂੰ ਉਮੀਦ ਸੀ ਜੀ ਕਈ ਜਣੇ ਬੇਲਪੁਰੀ ਬਣਾਉਂਦੇ ਆ ਪੈਸੇ ਮੇਰੇ ਸੇ ਜ਼ਿਆਦਾ ਕਮਾਉਂਦੇ ਆ ਲੇਕਿਨ ਉਨਕੀ ਕਸਟਮਰ ਇੱਕ ਵਾਰੀ ਖਾਏਗਾ ਆਦੀ ਖਾਏਗਾ ਆਦੀ ਰੋਡ ਫੈਂਕ ਜਾਏਗਾ ਪਸੰਦ ਨਹੀਂ ਆਤੀ ਹੈ ਮਤਲਬ 21 ਸਾਲ ਦੇ ਵਿੱਚ ਹੁਣ ਪੂਰਾ ਨਾਮ ਬਣਾ ਲਿਆ ਤੁਹਾਡੀ ਬੇਲਪੁਰੀ ਨੇ ਲੁਧਿਆਣੇ ਹਮ ਇੱਕ ਹੀ ਜਗ੍ਹਾ ਖੜੇ ਹਾਂ ਆਪੇ ਇੱਕ ਜਗ੍ਹਾ ਤੇ ਖੜੇ ਹੋ ਅੰਕਲ ਜੀ ਜਗ੍ਹਾ ਦਾ ਨਾਮ ਦੱਸ ਦਿਓ ਕਿੱਥੇ ਖੜਦੇ ਹੋਗੇ ਤਾਂ ਜਿਹੜੇ ਕਸਟਮਰ ਆ ਉਹ ਆ ਸਕਣ ਆਪਣਾ ਪੰਖੋਲਾ ਰੋਡ ਹੈ ਤੇ ਹੋਟਲ ਐਮਪੀਅਰ ਤੇ ਰੈਸਟੋਗ੍ਰੇਟ ਕੱਪੜੇ ਦਾ ਸ਼ੋਰੂਮ ਪੱਖੋਵਾਲਾ ਰੋਡ ਆ ਤੇ ਜਿਹੜੇ ਹੋਟਲ ਇੰਪੀਰੀਅਲ ਦੇ ਕੋਲੇ ਅੰਕਲ ਜੀ ਖੜਦੇ ਆ ਇੱਥੇ ਆ ਕੇ ਜਿਹੜੇ ਤੁਸੀਂ ਲੁਧਿਆਣੇ ਦੀ ਫੇਮਸ ਬੇਲਪੁਰੀ ਹੈਗੀ ਬੜੀ ਮਸ਼ਹੂਰ ਬੇਲਪੁਰੀ ਆ 21 ਸਾਲ ਅੰਕਲ ਜੀ ਨੂੰ ਕੰਮ ਕਰਦੇ ਹੋਗੇ ਇੱਥੇ ਆ ਕੇ ਖਾ ਸਕਦੇ ਹੋ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ ਦਾ ਸਿਟੀ ਹੈਡਲਾਈਨ ਮੈਂ ਇੰਦਰ ਸਿੱਧੂ ਕੈਮਰਾ ਪਰਸਨ ਕਰਨ ਕੁਮਾਰ ਦੇ ਨਾਲ।